ਨਾ ਟਰੈਕਟਰ ਦੇਖਿਆ ਤੇ ਭਾਈ ਹਮਾਰੇ ਆਪਣੀ ਗੱਲਬਾਤ ਹੋਈ ਆ ਤੇ ਭਾਈ ਟਰੈਕਟਰ ਕਹਨ ਖੜਾ ਕੀਤਾ ਵੇ ਇੱਥੇ ਆਪਣਾ ਇਹ ਭਾਈ ਇੱਥੇ ਜਿਹੜੀ ਗੱਡੀ ਫਸਦੀ ਨਾ ਹਾਂਜੀ ਹਾਂਜੀ ਤਾਂ ਉਹ ਟੋਚਰ ਬਾਈ ਕਰਦੇ ਆ ਅੱਛਾ ਜੀ ਹਾਂਜੀ ਤਾਂ ਤੇ ਕਿੰਨੇ ਆਪਣਾ ਫੀਸ ਕੁਝ ਲਗਾਉਂਦੇ ਆ ਜਾਂ ਫ੍ਰੀ ਸੇਵਾ ਨਹੀਂ ਨਹੀਂ ਭਾਈ ਫੀਸ ਲੱਗਦੀ ਆ ਇੱਕ ਗੱਡੀ ਦੀ ਭਾਈ 1000 ਰੁਪਏ ਲੱਗਦੀ ਆ ਅੱਛਾ ਜੀ ਹਾਂਜੀ ਜਿਹੜੀ ਮਾਜੀ ਗੱਡੀ ਹੋਵੇ ਨਾ ਗੱਲ ਹਾਂਜੀ ਠੀਕ ਆ ਕੀ ਨਾ ਭਾਜੀ ਆਪਣਾ ਮੇਰਾ ਭਾਈ ਅਵੀ ਆ ਆ ਭਾਜੀ ਟਰੈਕਟਰ ਅਵੀ ਅਵੀ ਹਾਂਜੀ ਹਾਂਜੀ ਟੋਚਰ ਦਾ ਪਾਇ ਗੱਡੀਆਂ ਨੂੰ ਬਾਅਦ ਉਹ ਕਰ ਦਿੰਦੇ ਆ ਤੇ 30000 ਰੁਪਏ ਜਿਹੜਾ ਹੈਗੀ ਆ ਤੇ ਬਾਕੀ ਤੁਸੀਂ ਭਾਈ ਨਾਲ ਗੱਲਬਾਤ ਇਹ ਇਹਨਾਂ ਟਰੈਕਟਰ ਹੈਗਾ ਤੇ ਇਹਨਾਂ ਦਾ ਕੰਮ ਕੀ ਹੈ ਜੀ ਗੱਡੀਆਂ ਤੇ ਫਸ ਜਾਂਦੀਆਂ ਹੈਗੀਆਂ ਉਹਨਾਂ ਨੂੰ ਕੱਢਣ ਵਾਸਤੇ ਇਹ ਹੈਲਪ ਕਰਦੇ ਨੇ ਕਿ 1000 ਰੁਪਇਆ ਘੱਟੋ ਘੱਟ ਇੱਕ ਬੰਦੇ ਇੱਕ ਗੱਡੀ ਦੀ ਫੀਸ ਲੈਂਦੇ ਹੈਗੇ ਇਹ ਬਾਕੀ ਆਪਾਂ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਇਹਨਾਂ ਬਾਰੇ ਠੀਕ ਹੈ ਕੀ ਨਾਂ ਭਾਅ ਜੀ ਆਪਣਾ ਅਵੀ ਭਾਅ ਜੀ ਅਵੀ ਭਾਅ ਜੀ ਹੈ ਨਾ ਇਹਦੇ ਨਾਲ ਭਾਅ ਜੀ ਬੈਠੇ ਦਾ ਨਾਮ ਕੀ ਹੈ ਹਰਦੀਪ ਸਿੰਘ ਭਾਅ ਜੀ ਆਪਾਂ ਇੱਥੇ ਲੋਕਲ ਹੀ ਹੈ ਨਾ ਥਾਣੇ ਤੋਂ ਹੀ ਹਾਂਜੀ ਭਾਅ ਜੀ ਹਾਂਜੀ ਠੀਕ ਹੈ ਹੋਰ ਕੋਈ ਤੁਸੀਂ ਆਪਣੇ ਬਾਰੇ ਦੱਸਣਾ ਚਾਹੁੰਦੇ ਹੋ ਕੁਛ ਨਹੀਂ ਨਹੀਂ ਕੁਛ ਗੱਲ ਕਰੋ ਆਪਣੇ ਬਾਰੇ ਭਾਅ ਜੀ ਇਹੀ ਆ ਵੀ ਸਾਡਾ ਨਾ ਇੱਥੇ ਅਸੀਂ ਆਉਂਦੇ ਹਾਂ ਅਤੇ ਜੋ ਵੀ ਆ ਇੱਥੇ ਮਤਲਬ ਪੂਰੇ ਪੈਸੇ ਨਹੀਂ ਦਿੰਦੇ ਹੈਗੇ ਬੰਦੇ ਅੱਛਾ ਇੱਕ ਮਿੰਟ ਕਰਿਓ ਬੰਦ ਕਰਿਓ ਤਿੰਨ ਲਵਾ ਦਿੰਦੇ ਯਾਰ ਹੋਵੇ 3 ਕਿਲੋਮੀਟਰ ਜਾਣਾ ਪੈਣਾ ਤੁਰ ਕੇ ਅੱਛਾ ਕਿਧਰੇ ਸਾਈਡ ਨੂੰ ਤੁਰ ਕੇ ਨਹੀਂ ਭਾਈ ਮੋਟਰਸਾਈਕਲ ਚੱਲ ਜਾਂਦਾ ਮੋਟਰਸਾਈਕਲ ਚੱਲ ਜਾਂਦਾ ਪਰ ਔਖਾ ਜਾਂਦਾ ਬਰੀਕ ਜੀ ਜਗ੍ਹਾ ਮੈਨੂੰ ਪਤਾ ਨਹੀਂ ਨਹੀਂ ਭਾਈ ਆਰਾਮ ਨਾਲ ਜਾਂਦੇ ਟਰੈਕਟਰ ਚੱਲ ਜਾਂਦਾ ਹਾਂਜੀ ਹਾਂਜੀ ਵੀ ਹੈਗੀ ਮੇ ਤੋਂ ਮੋੜਾ ਪਿੰਡ ਜਾਂਦਾ ਵਿੱਚੋਂ ਵੀ ਪਿੰਡ ਆਂਦਾ ਭਾਈ ਮੋਰੇ ਇੱਕ ਕੀ ਨਾ ਪਿੰਡ ਦਾ ਪਿੰਡ ਦਾ ਨਾ ਭਾਈ ਉਹ ਥਾਣੇ 'ਚ ਜਾਂਦਾ ਉਹ ਵੀ ਥਾਣੇ ਜਾਂਦਾ ਪਿੰਡ ਤੇਰੇ ਠੀਕ ਆ ਠੀਕ ਉਹ ਮੈਂ ਦੋ ਵਾਰ ਲੱਭਾ ਨੇ ਮੈਨੂੰ ਠੀਕ ਆ ਜੀ ਭਾਅ ਜੀ ਤੁਹਾਨੂੰ ਕੋਈ ਨਹੀਂ ਦੱਸ ਦਿਓ ਜੇ ਅਗਲੇ ਐਤਵਾਰ ਆਉਣਾ ਕੋਈ ਚੱਕਰ ਨਹੀਂ ਹੈਗਾ ਤੁਹਾਨੂੰ ਉਹ ਵੀ ਦਿਖਾ ਦਾਂਗੇ ਹਰ ਸੰਡੇ ਭਾਈ ਆਪਾਂ ਇੱਥੇ ਹੀ ਹੁੰਦੇ ਹਾਂ ਨੰਬਰ ਲੈ ਰਿਹਾ ਅੱਜ ਤੇ ਮੈਂ ਜਿੰਨੇ ਵੀ ਇੱਥੇ ਘੁੰਮਣ ਵਾਸਤੇ ਲੋਕ ਆਉਂਦੇ ਆ ਫੈਮਿਲੀ ਵਾਲੇ ਜੋ ਵੀ ਗੱਡੀਆਂ ਲੈ ਕੇ ਆਉਂਦੇ ਆ ਅਗਰ ਕਿਸੇ ਦੀ ਗੱਡੀ 'ਤੇ ਫਸ ਜਾਂਦੀ ਹੈਗੀ ਹੈ ਤਾਂ ਕਿਰਪਾ ਕਰਕੇ ਇਹਨਾਂ ਦੀ ਹੈਲਪ ਜ਼ਰੂਰ ਲਵੋ ਅਤੇ ਜੋ ਇਹਨਾਂ ਦਾ ਬਣਦਾ ਪੈਸੇ ਹੈਗੇ ਆ ਉਹ ਕਿਰਪਾ ਕਰਕੇ ਇਹਨਾਂ ਜ਼ਰੂਰ ਦੇ ਕੇ ਜਾਓ ਤਾਂ ਜੋ ਇਹਨਾਂ ਪਿਆਰ ਦੀ ਵੀ ਹੈਲਪ ਹੋਵੇ ਇਹਨਾਂ ਦੀ ਰੋਜ਼ੀ ਰੋਟੀ ਚੱਲੇ ਇੱਥੇ ਓਕੇ ਭਾਅ ਜੀ ਸਹੀ ਆ ਭਾਈ ਝਾਨਾ ਨਿਕਲਦਾ ਪਾਣੀ ਮੈਂ ਦੇਖੀਆਂ ਵੀਡੀਓ ਕਾਫੀ ਦੇਖਿਆ ਪਰ ਮੈਂ ਲੱਭਾ ਨਹੀਂ ਵੀਡੀਓ ਦੇਖੀ ਆ ਭਾਈ ਕੂਕਾਨੇਟ ਥੋੜੀ ਝਾਨਾ ਕੂਕਾਨੇਟ ਕੋਈ ਝਾਨਾ ਹੀ ਹੈ ਨਹੀਂ ਭਾਜੀ ਝਾਨਾ ਕਿਦਾਂ ਉਹਨੇ ਆਏ ਮੋੜੀਆਂ ਦੇ ਆ ਮੈਂ ਤੇ ਦਾ ਨਾਲ ਫੋਟੋ ਮੇ ਤੋਂ ਹੈਗੀ ਆ ਤੰਦਾ ਉਹਦਾ ਕੀ ਕਰੇ ਕੁੰਗੜੇ ਵੀ ਨਿਕਲਦੇ ਆ ਉਹੀ ਜਗ੍ਹਾ ਹਾਂਜੀ ਉਹੀ ਆ ਆਹੋ ਝਾਨੇ ਹੱਲੇ ਉਹੀ ਭਾਈ ਹੁਣ ਮੈਨੂੰ ਲੱਭਣੀ ਪੈਣੀ ਇੱਕ ਮਿੰਟ ਰੁਕੋ ਮੇਰੇ ਫੋਨ ਇਹਦੀ ਇੰਟਰਵਿਊ ਲਾਓ ਤੁਸੀਂ ਉਹਨਾਂ ਦੀ ਮੇਰੇ ਫੋਨ ਤੋਂ ਡਿਲੀਟ ਕਰਤੀ ਮੈਂ ਉੱਥੇ ਵਾਲਾ ਨੈਟਵਰਕ ਵੀ ਨਹੀਂ ਆਉਂਦਾ ਨਹੀਂ ਤਾਂ ਲੋਕੇਸ਼ਨ ਸੈਂਡ ਕਰ ਦੇਣੀ ਸੀ ਉਹਦੀ ਅੱਛਾ ਅੱਛਾ ਨੈਟ ਉੱਥੇ ਨਾ ਕੁਕਾਂ ਦੇ ਵਿੱਚ ਆਉਂਦਾ ਹਾਂਜੀ ਜਿੰਦਾ ਗਵਾ ਦਿਆਂ ਦਾ ਬਲਾ ਆਪ ਹੀ ਗਿਆ ਫਿਰ ਕੁਕਾਂ ਦੇ ਵਿੱਚ